ਤਾਂ ਭੈਣ ਦੇ ਪ੍ਰੇਮ ਸੰਬੰਧਾਂ ਤੋਂ ਖਫਾ ਹੋ ਕੇ ਭਰਾ ਦੇ ਵੱਲੋਂ ਆਪਣੀ ਭੈਣ ਦਾ ਕਤਲ ਜਿਹੜਾ ਉਹ ਕੀਤਾ ਗਿਆ ਤਾਂ ਭਰਾ ਨੇ ਆਪਣੀ ਭੈਣ ਦਾ ਕਟਰ ਦੇ ਨਾਲ ਗਲਾ ਵੱਢਿਆ ਗਲਾ ਵੱਢ ਕੇ ਇਹ ਭਰਾ ਹੈ ਜਿਹੜਾ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਹਾਲਾਂਕਿ ਇਸ ਕਤਲ ਨੂੰ ਖੁਦਕੁਸ਼ੀ ਦਾ ਰੂਪ ਦੇਣ ਦੀ ਸਾਜ਼ਿਸ਼ ਆ ਜਿਹੜੀ ਉਹ ਵੀ ਰਚੀ ਜਾਂਦੀ ਆ ਪਰ ਕ੍ਰਾਈਮ ਸੈੱਲ ਦੇ ਵੱਲੋਂ ਇਸ ਕਤਲ ਦਾ ਪਰਦਾ ਫਾਸ਼ ਆ ਜਿਹੜਾ ਉਹ ਕੀਤਾ ਗਿਆ ਤਾਂ ਜਿਸ ਕਮਰੇ ਦੇ ਵਿੱਚ ਇਸ ਭਰਾ ਨੇ ਆਪਣੀ ਭੈਣ ਦਾ ਗਲਾ ਵੱਢਿਆ ਸੀ ਤਾਂ ਜਦੋਂ ਕ੍ਰਾਈਮ ਸੈੱਲ ਦੇ ਵੱਲੋਂ ਉਸ ਕਮਰੇ ਨੂੰ ਦੇਖਿਆ ਗਿਆ ਤਾਂ ਕ੍ਰਾਈਮ ਸੈੱਲ ਦੇ ਅਧਿਕਾਰੀਆਂ ਨੂੰ ਇਹ ਸ਼ੱਕ ਹੋਇਆ ਕਿ ਇਸ ਕੁੜੀ ਨੇ ਖੁਦਕੁਸ਼ੀ ਨਹੀਂ ਕੀਤੀ ਸਗੋਂ ਇਸ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਜਿਸ ਤੋਂ ਬਾਅਦ ਇਸ ਕੁੜੀ ਦੇ ਭਰਾ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਜਾਂਦਾ ਤਾਂ ਜਦੋਂ ਇਸ ਕੁੜੀ ਦੇ ਭਰਾ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੇ ਦੌਰਾਨ ਇਸ ਭਰਾ ਨੇ ਆਪਣਾ ਜੁਰਮ ਕਬੂਲਿਆ ਇਸਨੇ ਦੱਸਿਆ ਕਿ ਮੇਰੀ ਚਾਚੇ ਦੀ ਕੁੜੀ ਆ ਜਿਹੜੀ ਉਹ ਹਰਿਆਣੇ ਦੇ ਵਿੱਚ ਵਿਆਹੀ ਹੋਈ ਹੈ ਅਤੇ ਉਸਦੇ ਸਹੁਰਿਆਂ ਦੇ ਵਿੱਚ ਕਿਸੇ ਮੁੰਡੇ ਦੇ ਨਾਲ ਮੇਰੀ ਭੈਣ ਦੇ ਪ੍ਰੇਮ ਸੰਬੰਧ ਸੀ ਜਦੋਂ ਸਾਨੂੰ ਇਹਨਾਂ ਦੇ ਪ੍ਰੇਮ ਸੰਬੰਧਾਂ ਦਾ ਪਤਾ ਲੱਗਦਾ ਤਾਂ ਘਰ ਦੇ ਵਿੱਚ ਕਲੇਸ਼ ਹੁੰਦਾ ਹੈ ਲੜਾਈ ਵੀ ਹੁੰਦੀ ਆ ਮੈਂ ਬਥੇਰਾ ਆਪਣੀ ਭੈਣ ਨੂੰ ਰੋਕਿਆ ਸੀ ਪਰ ਉਹ ਨਹੀਂ ਰੁਕੀ ਜਿਸ ਤੋਂ ਬਾਅਦ ਇਸ ਮੁੰਡੇ ਨੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਪਹਿਲਾਂ ਇਸ ਕਤਲ ਨੂੰ ਖੁਦਕੁਸ਼ੀ ਦਾ ਰੂਪ ਦੇਣ ਦੀ ਸਾਜ਼ਿਸ਼ ਆ ਜਿਹੜੀ ਉਹ ਵੀ ਰਚੀ ਗਈ ਸੀ ਪਰ ਕ੍ਰਾਈਮ ਸੈੱਲ ਦੇ ਵੱਲੋਂ ਇਸ ਕਤਲ ਦਾ ਪਰਦਾ ਫਾਸ਼ ਆ ਜਿਹੜਾ ਉਹ ਕੀਤਾ ਗਿਆ ਤਾਂ ਇੱਕ ਭਰਾ ਦੇ ਵੱਲੋਂ ਆਪਣੀ ਹੀ ਭੈਣ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਕਿਉਂਕਿ ਇਹ ਭਰਾ ਆਪਣੀ ਭੈਣ ਦੇ ਪ੍ਰੇਮ ਸੰਬੰਧਾਂ ਤੋਂ ਦੁਖੀ ਸੀ ਖਫਾ ਸੀ ਜਿਸ ਤੋਂ ਬਾਅਦ ਇਸ ਭਰਾ ਨੇ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਆਪਣੀ ਭੈਣ ਦਾ ਕਟਰ ਦੇ ਨਾਲ ਗਲਾ ਵੱਢਿਆ ਗਲਾ ਵੱਢ ਕੇ ਉਹ ਉੱਥੋਂ ਫਰਾਰ ਹੋ ਜਾਂਦਾ ਹੈ ਬਾਅਦ ਦੇ ਵਿੱਚ ਇਸ ਕਤਲ ਨੂੰ ਖੁਦਕੁਸ਼ੀ ਦਾ ਰੂਪ ਦੇਣ ਦੀ ਸਾਜ਼ਿਸ਼ ਆ ਜਿਹੜੀ ਉਹ ਵੀ ਰਚੀ ਜਾਂਦੀ ਆ ਪਰ ਕ੍ਰਾਈਮ ਸੈੱਲ ਦੇ ਵੱਲੋਂ ਇਸ ਕਤਲ ਦਾ ਪਰਦਾ ਫਾਸ਼ ਆ ਜਿਹੜਾ ਉਹ ਕੀਤਾ ਗਿਆ ਤਾਂ ਧਨਾਸ ਦੇ ਵਿੱਚ ਮੰਗਲਵਾਰ ਨੂੰ ਇਹ ਕਤਲ ਆ ਜਿਹੜਾ ਉਹ ਕੀਤਾ ਗਿਆ ਖੁਦਕੁਸ਼ੀ ਦੀ ਕਾਰਵਾਈ ਆ ਜਿਹੜੀ ਉਹ ਵੀ ਕਰ ਲਈ ਜਾਂਦੀ ਆ ਪਰ ਕ੍ਰਾਈਮ ਸੈੱਲ ਨੂੰ ਸ਼ੱਕ ਹੁੰਦਾ ਹੈ ਕਿ ਇਹ ਖੁਦਕੁਸ਼ੀ ਆ ਜਿਹੜੀ ਉਹ ਨਹੀਂ ਸੀ ਇਹ ਕਤਲ ਹੈ ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਕ੍ਰਾਈਮ ਸੈੱਲ ਦੇ ਵੱਲੋਂ ਇਸ ਕਤਲ ਦਾ ਪਰਦਾ ਫਾਸ਼ ਆ ਜਿਹੜਾ ਉਹ ਕਰ ਦਿੱਤਾ ਗਿਆ ਤਾਂ ਮੰਗਲਵਾਰ ਨੂੰ ਇੱਕ ਭਰਾ ਨੇ ਆਪਣੀ ਭੈਣ ਦਾ ਕਤਲ ਹੈ ਜਿਹੜਾ ਉਹ ਕੀਤਾ ਸੀ ਤਾਂ ਅੱਜ ਵੱਡੀ ਅਪਡੇਟ ਆਈ ਹੈ ਉਸ ਕਤਲ ਮਾਮਲੇ ਦੇ ਵਿੱਚ ਜਿੱਥੇ ਪਤਾ ਲੱਗਿਆ ਕਿ ਉਸ ਕੁੜੀ ਨੇ ਖੁਦਕੁਸ਼ੀ ਨਹੀਂ ਕੀਤੀ ਸੀ ਸਗੋਂ ਭਰਾ ਦੇ ਵੱਲੋਂ ਹੀ ਉਸਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ ਸੀ ਕਿਉਂਕਿ ਇਸ ਕੁੜੀ ਦੇ ਪ੍ਰੇਮ ਸੰਬੰਧ ਸੀ ਪ੍ਰੇਮ ਸੰਬੰਧਾਂ ਤੋਂ ਇਸ ਕੁੜੀ ਦਾ ਭਰਾ ਹੈ ਜਿਹੜਾ ਉਹ ਖਫਾ ਸੀ ਘਰ ਦੇ ਵਿੱਚ ਲੜਾਈ ਵੀ ਹੋਈ ਆ ਇਸ ਮੁੰਡੇ ਨੇ ਕਈ ਵਾਰ ਉਸ ਨੂੰ ਸਮਝਾਇਆ ਵੀ ਆ ਪਰ ਜਦੋਂ ਕੁੜੀ ਨਹੀਂ ਸਮਝੀ ਜਿਸ ਤੋਂ ਬਾਅਦ ਇਸ ਮੁੰਡੇ ਦੇ ਵੱਲੋਂ ਇਹ ਖੌਫਨਾਕ ਕਦਮ ਹੈ ਜਿਹੜਾ ਉਹ ਚੁੱਕਿਆ ਗਿਆ ਆਪਣੀ ਹੀ ਭੈਣ ਦਾ ਗਲਾ ਜਿਹੜਾ ਉਹ ਵੱਢ ਦਿੱਤਾ ਗਿਆ।